ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਇਹ ਟਰੈਕਟਰ ਤੇ ਇੰਨਾ ਖਰਚਾ ਨਹੀਂ ਹੁੰਦਾ, ਗੱਡੀਆਂ ਇੰਨੀਆਂ ਮਹਿੰਗੀਆਂ ਟਰੈਕਟਰ ਇੰਨਾ ਸਸਤਾ ਵੀ ਨਹੀਂ ਹੈਗਾ, ਲੇਕਿਨ ਮਹਿੰਗਾ ਆ। ਲੇਕਿਨ ਬਾਕੀ ਚੀਜ਼ਾਂ ਨਾਲ ਵਧੀਆ ਕਿ ਟਰੈਕਟਰ ਤੇ ਲੱਗ ਜਾ ਫੀਲ ਹੋਇਆ। ਟਰੈਕਟਰ ਤੇ ਇੰਨਾ ਖਰਚਾ ਨਹੀਂ ਹੁੰਦਾ, ਗੱਡੀਆਂ ਇੰਨੀਆਂ ਮਹਿੰਗੀਆਂ ਟਰੈਕਟਰ ਇੰਨਾ ਸਸਤਾ ਵੀ ਨਹੀਂ ਹੈਗਾ, ਲੇਕਿਨ ਮਹਿੰਗਾ ਆ। ਲੇਕਿਨ ਬਾਕੀ ਚੀਜ਼ਾਂ ਨਾਲ ਵਧੀਆ ਕਿ ਟਰੈਕਟਰ ਤੇ ਲੱਗ ਜਾ ਫੀਲ ਹੋਇਆ। ਠੀਕ ਹੈ, ਇੱਕ ਕਿਰਾਏ ਤੇ ਗੱਡੀਆਂ ਲੈ ਕੇ ਆਉਂਦੇ, ਘਰ ਦਾ ਟਰੈਕਟਰ ਆ, ਤੁਹਾਨੂੰ ਕਿੱਦਾਂ ਦੀ ਖੁਸ਼ੀ ਹੈ ਕਿ ਇੱਕ ਆਪਣੇ ਬਹੁਤ ਖੁਸ਼ੀ ਆ। ਕੀ ਕਹਿਣਾ ਚਾਹੁੰਦੇ ਆਮ ਲੋਕਾਂ ਜਿਹੜੇ ਤੁਹਾਨੂੰ ਦੇਖਦੇ ਆ ਕਿ ਇਦਾਂ ਦੇ ਕਰਨਾ ਚਾਹੀਦਾ ਲੋਕਾਂ ਨੂੰ? ਕਰਨਾ ਚਾਹੀਦਾ। ਇਹ ਜਗ੍ਹਾ ਤੇ ਬਹੁਤ ਖੁਸ਼ੀ ਹੈ। ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਜੀ, ਤੁਸੀਂ ਟਰੈਕਟਰ ਤੇ ਲੈ ਕੇ ਆਏ ਹੋ ਡੋਲੀਆਂ 'ਚ, ਕੀ ਕਹਿਣਾ ਚਾਹੁੰਦੇ ਹੋ? ਕੁਝ ਵੀ ਵਧੀਆ ਲੱਗਾ, ਟਰੈਕਟਰ ਤੇ ਆਪਣੀ ਚੀਜ਼ ਆ, ਸਾਵੇਂ ਕਿਰਾਏ ਤੇ ਕਰਕੇ ਲਿਆਉਣੀ ਸੀ। ਇਹਦਾ ਪਰਸਨਲ ਜੈਟ ਹੁੰਦਾ ਜੱਟਾਂ ਦਾ ਤੇ। ਕੀ ਕਹਿਣਾ ਚਾਹੁੰਦੇ ਜਿਹੜੇ ਆਮ ਲੋਕ ਦੇਖਦੇ ਆ ਤੁਹਾਨੂੰ? ਹਾਂਜੀ ਇਦਾਂ ਦਾ ਵੱਖਰਾ ਉਪਰਾਲਾ ਤੁਸੀਂ ਕੀਤਾ? ਹਾਂਜੀ, ਆਪਣਾ ਹੋਵੇ ਵਧੀਆ ਲੱਗਦਾ ਜੀ। ਚਲੋ ਠੀਕ ਹੈ। ਤੁਹਾਨੂੰ ਇਹ ਆਈਡੀਆ ਆਇਆ ਤੇ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ? ਇਹਦਾ ਸ਼ੌਕ ਹੀ ਸੀ ਕਿ ਮੈਂ ਵਿਆਹ ਕਰਾਉਣਾ ਤਾਂ ਮੈਂ ਟਰੈਕਟਰ ਤੇ ਜਾਣਾ ਵਿਆਹਣ, ਜੀ ਜੀ ਜੀ, ਤੇ ਇਸ ਕਰਕੇ ਸ਼ੌਕ ਨਾਲ ਇਹ ਟਰੈਕਟਰ ਤੇ ਵਿਆਹਣ ਆਇਆ। ਠੀਕ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਕਿੱਥੇ ਲੋਕ ਵੱਡੇ ਲੋਕ ਤਾਂ ਬਹੁਤ ਬੜੇ ਹੈਲੀਕਾਪਟਰ ਜਾਂਦੇ ਆ, ਗੱਡੀਆਂ ਬੜੀ ਬੜੀ ਲਿਆਂਦੇ ਆ, ਜੀ ਜੀ। ਪਰ ਇਹਦਾ ਇੱਕ ਸ਼ੌਕ ਹੀ ਸੀਗਾ ਵੀ ਮੈਂ ਇਹ ਟਰੈਕਟਰ ਤੇ ਹੀ ਜਾਣਾ ਵਿਆਹ ਤੇ। ਜਿਹੜੇ ਆਮ ਲੋਕ ਤੁਹਾਨੂੰ ਦੇਖਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅਸੀਂ ਤਾਂ ਉਹਨੂੰ ਕਹਿੰਦੇ ਵੀ ਗਾਂ ਇਦਾਂ ਵੱਧ ਤੋਂ ਵੱਧ ਇਦਾਂ ਦੇ ਕੰਮ ਹੋਣੇ ਚਾਹੀਦੇ ਆ। ਠੀਕ ਹੈ ਜੀ। ਹਾਂਜੀ, ਅੱਗੇ ਗੱਡੀਆਂ ਜਾਂਦੇ ਹੁੰਦੇ ਸੀ, ਹਾਂਜੀ ਹਾਂਜੀ। ਤੇ ਹੁਣ ਕਾਰਾਂ ਆ ਗਈਆਂ, ਹੈਲੀਕਾਪਟਰ ਆ ਗਏ, ਕਈਆਂ ਤੇ ਆਪਣਾ ਹੈਗਾ ਠੀਕ ਹੈ ਜੀ। ਪ੍ਰਬੰਧ ਕਰ ਲੈਂਦੇ ਆ। ਠੀਕ ਹੈ ਜੀ। ਵੈਸੇ ਤਾਂ ਬਹੁਤ ਚੰਗਾ ਮਹਿਸੂਸ ਕੀਤਾ ਵੀ ਇਹ ਬੰਦੇ ਨੇ, ਇਹਦੀ ਰੀਝ ਸੀਗੀ ਇਹ ਵਿਆਹਣਾ ਆਪਣੇ ਟਰੈਕਟਰ ਤੇ। ਕੁੜੀ ਵਾਲਿਆਂ ਨੂੰ ਕਿੱਦਾਂ ਐਗਰੀ ਕੀਤਾ? ਉਹ ਮੰਨ ਗਏ ਸੀ ਈਜ਼ੀਲੀ ਜਾਂ ਉਹਨਾਂ ਨੂੰ ਕੋਈ? ਕੁੜੀ ਵਾਲ ਨੂੰ ਕਿਹਾ, ਉਹ ਕਹਿੰਦੇ ਕੋਈ ਗੱਲ ਨਹੀਂ, ਠੀਕ ਹੈ, ਉਹ ਮੰਨ ਗਏ, ਉਹਨੇ ਕਿਹਾ ਹਾਂਜੀ ਠੀਕ ਹੈ। ਕੁੜੀ ਪਰਿਵਾਰ ਵਧੀਆ ਪਰਿਵਾਰ ਆ ਇਹ। ਹਾਂਜੀ, ਜਿਹੜੀ ਡੋਲੀ ਆ ਟਰੈਕਟਰ ਤੇ ਲੈ ਕੇ ਆਇਆ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ? ਬਹੁਤ ਵਧੀਆ ਭਾਜੀ ਮਹਿਸੂਸ ਹੋਇਆ। ਜਿੱਦਾਂ ਵੀ ਅਸੀਂ ਵੀ ਆਪਣੇ ਜਦੋਂ ਕੋਈ ਕਸਰ ਨਹੀਂ ਛੱਡੀ ਵਿਆਹ 'ਚ, ਜਿੰਨਾ ਵੀ ਸੀਗਾ ਅਸੀਂ ਕੀਤਾ ਵਧੀਆ ਤਰ੍ਹਾਂ ਹੁਣ ਕੀਤਾ। ਇੱਕ ਉਹਨਾਂ ਦਾ ਇੱਕ ਦਿਲੀ ਇੱਛਾ ਸੀਗੀ ਕਿ ਉਹ ਟਰੈਕਟਰ ਤੇ ਡੋਲੀ ਲੈ ਕੇ ਆਣ। ਹਾਂਜੀ। ਤੁਹਾਡੇ ਨਾਲ ਵੀ ਗੱਲਬਾਤ ਕੀਤੀ ਹੋਣੀ ਆ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਕਿ ਉਹਨਾਂ ਦੀ ਸੀਗੀ ਇੱਛਾ ਕਿ ਅਸੀਂ ਟਰੈਕਟਰ ਤੇ ਲੈ ਕੇ ਆਈਏ, ਸਾਨੂੰ ਵੀ ਸੀਗਾ, ਚਲੋ ਕੋਈ ਇਤਰਾਜ਼ ਨਹੀਂ ਸੀਗਾ ਜੀ। ਅਸੀਂ ਵੀ ਇਹ ਕਿਹਾ ਚਲੋ ਵਧੀਆ ਜੇ ਲੈ ਕੇ ਆਓ, ਕੋਈ ਚੱਕਰ ਨਹੀਂ ਜੀ। ਇੱਕ ਅਲੱਗ ਤਰ੍ਹਾਂ ਦਾ ਹੁੰਦਾ ਜਾਣੀ ਸ਼ੋਅ ਜਿਹਾ ਹੁੰਦਾ, ਜਾਣੀ ਕਈ ਮਹਿੰਗੀਆਂ ਗੱਡੀਆਂ 'ਚ ਲੈ ਕੇ ਆਉਂਦੇ, ਕੋਈ ਕਿਸੇ 'ਚ ਲੈ ਕੇ ਆਉਂਦੇ, ਆਪਾਂ ਟਰੈਕਟਰ ਲੈ ਕੇ ਵਧੀਆ ਹੋਇਆ, ਕਿਉਂ ਖੇਤੀਬਾੜੀ ਨੂੰ ਬਿਲੋਂਗ ਕਰਦੇ, ਆਪਾਂ ਪਿੰਡਾਂ ਵਾਲੇ ਹੈਗੇ ਆ ਜੀ, ਇਸ ਕਰਕੇ ਸਾਨੂੰ ਵੀ ਵਧੀਆ ਲੱਗਾ ਜੀ। ਜਿਹੜੇ ਲੋਕ ਤੁਹਾਨੂੰ ਦੇਖਦੇ ਆ ਕੀ ਮੈਸੇਜ ਦੇਣਾ ਚਾਹੁੰਦੇ ਆ? ਇੰਨੇ ਖਰਚੇ ਕਰਦੇ ਆ ਲੋਕ। ਮੈਸੇਜ ਇਹੀ ਹੈ ਜੀ, ਕੋਈ ਖਰਚਾ ਇੰਨਾ ਬਾਹਲੀ ਕਰਨ ਦੀ ਲੋੜ ਨਹੀਂ, ਇੰਨੀਆਂ ਮਹਿੰਗੀਆਂ ਗੱਡੀਆਂ ਲੈ ਕੇ ਆਓ ਜਾਂ ਆਹ ਕਰਕੇ ਆਓ, ਆਪਣੇ ਜਿਹੜੀ ਘਰ ਦੀ ਚੀਜ਼ ਆ ਉਹ ਉੱਤੇ ਆਏ ਆਰਾਮ ਨਾਲ ਜੀ, ਉਹ ਵਧੀਆ ਲੱਗਾ ਸਾਨੂੰ ਜੀ। ਕੀ ਨਾਮ ਭਾਜੀ? ਮੇਰਾ ਬਲਜੀਤ ਸਿੰਘ ਜੀ। ਹਾਂਜੀ ਦੀਦੀ, ਅੱਜ ਟਰੈਕਟਰ ਤੇ ਡੋਲੀ ਲੈ ਕੇ ਆਏ ਆ, ਉਹਨਾਂ ਤੁਹਾਡੇ ਨਾਲ ਗੱਲ ਵੀ ਕੀਤੀ ਹੋਣੀ ਆ, ਤੇ ਕੀ ਕਹਿਣਾ ਤੁਹਾਡਾ ਉਸ ਬਾਰੇ? ਇਹਨਾਂ ਨੇ ਪਹਿਲਾਂ ਮੇਰੇ ਨਾਲ ਗੱਲ ਕੀਤੀ ਸੀਗੀ ਕਿ ਮੈਂ ਟਰੈਕਟਰ ਤੇ ਡੋਲੀ ਲੈ ਕੇ ਆਉਣੀ ਆ, ਤਾਂ ਮੈਂ ਕਿਹਾ ਵਧੀਆ ਗੱਲ ਆ ਕਿ ਲੋਕੀ ਇੰਨਾ ਖਰਚਾ ਕਰਦੇ, ਤੁਸੀਂ ਆਪਣੇ ਘਰ ਦੀ ਚੀਜ਼ ਲੈ ਕੇ ਆਉਣ ਲੱਗੇ ਆ, ਕਿ ਵਧੀਆ ਆ ਇਹ ਕਿ ਘਰ ਦੀ ਚੀਜ਼ ਵਰਤਣੀ ਚਾਹੀਦੀ ਹੈ। ਤੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਉਹ ਮਹਿੰਗੀਆਂ ਗੱਡੀਆਂ 'ਚ ਲੈ ਕੇ ਆਉਂਦੇ, ਇੰਨੇ ਪੈਸੇ ਖਰਚਦੇ ਆ, ਉਹਦੇ ਬਾਰੇ? ਇਹੀ ਸੰਦੇਸ਼ ਦੇਣਾ ਚਾਹੁੰਦੀ ਕਿ ਲੋਕੀ ਹੋਰ ਖਰਚਾ ਨਾ ਕਰਨ, ਘਰ ਦੀ ਚੀਜ਼ ਨੂੰ ਵਰਤਣ। ਵਧੀਆ ਆ ਕਿ ਘਰ ਦੀ ਚੀਜ਼ ਵਰਤ ਹੁੰਦੀ ਹੈ ਨਾਲੇ। ਤੁਸੀਂ ਵੇਖ ਰਹੇ ਹੋ ਪੰਜਾਬ ਟੂਡੇ ਨਿਊਜ਼। ਰੂਹਾਨੀ ਤੇ ਕਾਲੇ ਇਲਮ ਦੇ ਮਾਹਿਰ ਬੀਬੀ ਰਾਜਵਿੰਦਰ ਜੀ। ਸਾਰੀਆਂ ਸਮੱਸਿਆਵਾਂ ਦਾ ਹੱਲ 2 ਘੰਟੇ ਵਿੱਚ ਘਰ ਬੈਠੇ। ਵਸ਼ੀਕਰਨ ਕਰਨਾ, ਮੁੱਠੀਕਰਨ ਕਰਨਾ ਜਾਂ ਤੜਵਾਉਣਾ, ਵਿਦੇਸ਼ ਯਾਤਰਾ ਵਿੱਚ ਰੁਕਾਵਟ, ਪੀਆਰ ਵਿੱਚ ਰੁਕਾਵਟ, ਲਵ ਮੈਰਿਜ, ਪਿਆਰ 'ਚ ਰੁਕਾਵਟ। ਜੇਕਰ ਤੁਹਾਡਾ ਪਤੀ ਪਤਨੀ, ਧੀ ਭੈਣ ਭਰਾ ਕਿਸੇ ਦੇ ਵਸ਼ 'ਚ ਹਨ, ਉਸ ਤੋਂ ਛੁਟਕਾਰਾ ਮੈਂ ਦਿਲਾਵਾਂਗੀ। ਲਾਟਰੀ ਚਾਹੇ ਕੋਈ ਵੀ ਹੋਵੇ, 649 ਲੋਟੋ ਮੈਕਸ ਜਾਂ ਮੈਗਾ ਮਿਲੀਅਨ, ਗਰੰਟਿਡ ਨਿਕਲੇਗੀ। ਫੋਨ ਮਿਲਾਉਂਦੇ ਹੀ ਤੁਹਾਡੀ ਜ਼ਿੰਦਗੀ ਸਵਰ ਜਾਵੇਗੀ। ਸਾਰੀਆਂ ਸਮੱਸਿਆਵਾਂ ਦਾ ਹੱਲ 1125 ਰੁਪਏ 'ਚ ਗਰੰਟੀ ਨਾਲ ਕਰਾਓ। ਕਰੋ ਸੰਪਰਕ ਬੀਬੀ ਰਾਜਵਿੰਦਰ 81 466 77 009।